वेलकम बैक टू माय चैनल। ये मैं आपकी ईशन। गुड मॉर्निंग। सो गाइज, फर्स्ट ऑफ ऑल हैप्पी करवा चौथ। मैं पहला ही बोल देवा बिकॉज फिर बच्चे चेता भुल जाता है। तो हमने एक होर बड़ी वधिया न्यूज़ आई हो कि मतलब कि ठंडा आ गया आ ते बारिश हो गई, मौसम चेंज हो गया। सवेरे बहुत ठंड लग, हाँ सवेरे बहुत ठंड लगन डी सी। सारी रात लाइट नहीं सी, पखा भी इदा चलना मार मार के। पता नहीं हाँ, बाप रे मैं इदा सुती सी ना, मेनू नहीं कोई होश सी मैं कितने सुती हाँ। क्योंकि एक बारी रात को पहली बारी मुझे हग भी करा था सोते हुए। चल पहली बारी? हाँ पहली बारी। हाँ पहली बारी मम्मा। अब आनी दे इना डैंड्रफ कितों आया? अब देखियो ये ब्लैक टी शर्ट देखो आएगा। सो गाइस थोड़े बस बैठे सीगे ते मम्मा ने थोड़ा ठंडा वाले थोड़े जे कपड़े काढ़ ले आ, मतलब कि जितना थोड़ी फुल बाह वाली टी शर्टा वगैरह, क्योंकि ठंड लगती है ना। तो मम्मा कहते हूँ ये मौसम चेंज होया तो बीमार पैन वाला है ता करके। तो अज मैं तुम दिखाऊंगी अपने कोट्स ते एक होर बड़ी क्यूट जी चीज़ दिखाऊंगी। सो चलो मिलती है तुहानू थोड़ी देर तक। सो गाइज अज मैं लगाया ब्लैक चारकोल मास्क से जिते आ मैं फिंगर लगा के इतों खराब भी करता है थोड़ा जहा। तो मैं ज़्यादा बोल नहीं सकती तो बानी अंदर बैठी तो मम्मा उधर काम करते पे तो मैं लगी हूँ लगा पोचा। तो चलो मिलती तुम नहाँ तो बाद चे। गाइज हूँ मैं कर लगी हाँ लंच। तो अज का जोड़ा लंच आ नमकीन चावल। तो हम अगे आने वाले ब्लॉग से ज़्यादातर तुम नमकीन चावल ही देखने को मिलेंगे जो ठंडा आ जाएंगे, क्योंकि साढ़े घर ज़्यादातर आही बनता है ठंडा में, क्योंकि ये ईजी है तो गर्म गर्म खाने से मज़ा भी बड़ा आता। तो सो चलो मिलती तुम हम लंच करने तो बाद चे शाम में जो तुम मैं अपना एक समान दिखाना आ, मतलब कि जोड़ा तेन कोट्स वगैरह कहे से एक होर क्यूट जी चीज़। सो चलो मिलती तुम थोड़ी देर तक। सो गाइस हूँ मैं तुम दिखा लगी हाँ अपन चीज़ा, मतलब कि जो मैं सवेर का रौला पाया से दिखाना। तो जिन्नी ज़्यादा ठंड आ ना हमने मैं तो मम्मा मार्केट गए थे, सब्जियां वगैरह सीगियां नहीं ना, ता करके फिर मम्मा कहते चल सब्जियां वगैरह ले आईए फिर आके घर शूट करांगे। तो सब तो पहली चीज़ मैं तुम दिखाऊंगी इन्नी ज़्यादा क्यूट आ ना, रुक जा मम्मा आ लेना, मम्मा को कैमरा हैंड ओवर करके फिर दिखाऊंगी या फिर रुको दिखा। ओ माय गॉड सॉरी। सो चलो तुम दिखानी मैं हमने आप ही। सो गाइस सब तो पहली चीज जेड़ी आ ओ आ देखो वर्ल्ड द लार्जेस्ट ड्रेस। आ मेरा ड्रेस है मामा, मेरा नाम वाला आ मेरा ड्रेस है, मतलब कि आवली मेरी टी-शर्ट आ जदों होई सी फर्स्ट टाइम। ते आ मेरी कैप, मेरा फर्स्ट ड्रेस जेड़ा सी जदों मैं इस दुनिया में आई सी की बोझ बढ़ के। ते आ मेरे साडे घर दे नथू हलवाई दा आ देखो पिंक कलर दा बानी छोटी हुंदी थोड़ी पतली सीगी ते ओदी कैप ते कैप दा की हाल कीता आ देखो कट करता मैं देखिया नहीं सी पर बाद च फिर मम्मा ने चंगी तरह पेली सीगी। ते आ बानी जेड़ी सी ओ थोड़ी पतली सीगी ते मैं थोड़ी चौड़ी सी। हां ते हड्डी बट हेल्दी बानी सीगी तू छोटी सी। तेरा वेट सीगा 2. समथिंग कुछ सीगा 2 किलो सारी बॉडी जेडी चौड़ी चौड़ी कितने कई नानक्या वाल की दादक्या वाल दादक्या वाल गई है। वैसे तो मेरे नानक्या वाल भी चौड़े चौड़े है, मैं चौड़ी तो लंबी दोनों ही हो रही हाँ। चलो दिखानी तुहानू हुण मैं अपनी बाकी चीजा भी। सो गाइस जिहड़ी सब तो पहली ड्रेस आ मैं तुहानू दिखानी आ, ये मैं ड्रेस जिहड़ी आ सिर्फ एक ही वारी पाई आ, एक वारी पाई ओह भी किथे जाणा सी आपां भला ਪੂਰੀ ਦਿਨ ਵਾਲੇ ਗਏ ਸੀ ਤੂੰ ਮਾਰਕੀਟ ਗਈ ਸੀ? ਨਹੀਂ ਉਹ ਸਿਰਫ ਆ ਵਾਲਾ ਪਾਇਆ ਸੀਗਾ ਉਹਦੇ ਇਹਦੇ ਨਾਲ ਮੈਂ ਆਪਣੀ ਸਕਰਟ ਪਾਈ ਸੀਗੀ ਤੇ ਉਹ ਐਡਰੈਸ ਆ ਵਾ। ਹਾਂਜੀ ਤੁਸੀਂ ਇੱਥੇ ਕੀ ਕਰਨ ਆਏ ਆ? ਆ ਦੇਖੋ ਡਰੈਸ ਦੇ ਨਾਲ ਮੈਨੂੰ ਡਰੈਸ ਦਿਖਾਣਾ ਆ, ਬੈਠ ਜਾ ਬਾਹਰ ਨਹੀਂ ਪਹਿਲਾਂ ਕਿ ਜਾਣਾ ਹਜੇ। ਤੇ ਆ ਆ ਡਰੈਸ ਕਿਹੜਾ ਮਤਲਬ ਕਿ ਤੁਹਾਨੂੰ ਦੇਖਣ 'ਚ ਲੱਗਣ ਨਾ ਕਿੰਨਾ ਜ਼ਿਆਦਾ ਪਤਲਾ ਆ, ਸੋਰੀ ਕਿੰਨਾ ਜ਼ਿਆਦਾ ਪਤਲਾ ਆ, ਪਰ ਇਹਨਾਂ ਨੂੰ ਕੀ ਕਹਿੰਦੇ ਬੋਡੀ ਕੋਨ ਡਰੈਸ ਆ ਜਿਹੜਾ ਬੋਡੀ ਦੇ ਹਿਸਾਬ ਨਾਲ ਫਿੱਟ ਹੋ ਜਾਂਦਾ ਹੈ। ਤੇ ਇਹ ਇਕੱਲਾ ਨਹੀਂ ਆ, ਇਹਦੇ ਨੀਚੇ ਆ ਵਾਲਾ दादी ने लैके दी मम्मा नूं फड़ाई जांदे आ। आ वाली टी शर्ट आ
ਮੈਨੂੰ ਦਾਦੀ ਤੇ ਭੂਈ ਦੋਨਾਂ ਨੇ ਇਕੱਠੇ ਲੈ ਕੇ ਦਿੱਤੀ ਸੀ ਆਵਲੀ ਟੀ ਸ਼ਰਟ ਚਲੋ ਐਡ ਇੱਕ ਆ ਤੇ ਆ ਸੀ ਹਾਂ ਆਵਲੀ ਤੇ ਆਵਲੀ ਤੇ ਆਵਲੀ ਮੈਂ ਪਿਛਲੇ ਸਾਲ ਬਿਲਕੁਲ ਵੀ ਨਾਲ ਕੈਪ ਸੀਗੀਆਂ ਤੇ ਦੋਵੇਂ ਹਾਂ ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਂਗੀ ਆਵਲੀ ਜਿਹੜੀ ਆ ਨਾ ਮੈਂ ਇੱਕ ਵਾਰੀ ਵੀ ਨਹੀਂ ਪਾਈ ਪਿਛਲੇ ਸਾਲ ਮਤਲਬ ਕਿ ਬਿਕੋਜ਼ ਇਹਦਾ ਤਾਂ ਯਾਦ ਹੀ ਨਹੀਂ ਰਿਹਾ ਤੇ ਜਗਾਏ ਵੀ ਕਿੱਥੇ ਪਿਛਲੇ ਸਾਲ ਠੰਡ ਚ ਖੰਗਾ ਜੋ ਆਖਾਰੀ ਬੈਠੇ ਲੈ ਆਵਲੀ ਜਿਹੜੀ ਸੀਗੀ ਸਾਰੇ ਇੱਕ ਵਾਰੀ ਨਾ ਹਲਕੇ ਹਲਕੇ ਵਾਰਮ ਉਹ ਕਰ ਦਾਂਗੇ ਨਾ ਵਾਰਮ ਵਾਟਰ ਚ ਕਰਕੇ ਤੇ ਬਾਅਦ ਚ ਫਿਰ ਇਹਨੂੰ ਕਰਵਾ ਦੇ ਵਾਰਮ ਚ ਨਹੀਂ ਠੰਡੇ ਚ ਕਰਕੇ ਨਾ ਫਿਰ ਪ੍ਰੈਸ ਕਰ ਤੇ ਨਾ ਆਪਣੀ ਟੀ-ਸ਼ਰਟ ਜਿਹੜੀ ਨਾ ਮੈਨੂੰ ਬਹੁਤ ਪਸੰਦ ਆ ਕਿਉਂਕਿ ਇਹਦੇ ਅੱਗੇ ਜਿਹੜੀ ਕਿਟੀ ਬਣੀ ਆ ਨਾ ਇਹਦੇ ਕਰਕੇ ਸੀਗਾ ਤੇ ਨੈਕਸਟ ਆ ਟੌਪ ਮੇਰਾ ਆ ਵਾਲਾ ਤੇ ਆ ਦੇਖੋ ਇਹ ਟੌਪ ਜਿਹੜਾ ਆ ਪਹਿਲਾਂ ਇਦਾਂ ਆ ਥੋੜਾ ਅੱਗੇ ਵਿੱਚ ਆ ਪਿੱਛੇ ਥੋੜਾ ਡਾਊਨ ਚ ਤੇ ਪਰ ਮੈਨੂੰ ਇਦਾਂ ਦਾ ਨਹੀਂ ਚਾਹੀਦਾ ਸੀ ਮੈਨੂੰ ਮੈਂ ਇੱਕ ਦੇਖਿਆ ਸੀਗਾ ਇੱਥੇ ਸ਼ੌਪ ਸੀਗੀ ਪਿਛਲੀ ਠੰਡਾ ਦੀ ਗੱਲ ਆ ਹੁਣ ਦੀ ਨਹੀਂ ਉਹਦੇ ਵਿੱਚ ਦਿਖਾਇਆ ਸੀ ਮੋਟੀ ਗੁੰਨ ਦੇ ਨਾਲ ਬਣਿਆ ਸੀਗਾ ਉਹ ਵਾਲਾ ਸੀਗਾ ਉਹ ਮੈਨੂੰ ਬਹੁਤ ਪਸੰਦ ਆ ਇੱਕ ਪਕੜੋ ਆਹ ਵਾਲਾ ਟੌਪ ਤੇ ਮੇਰਾ ਸਭ ਤੋਂ ਫੇਵਰੇਟ ਵਾਲਾ ਆ ਤੇ ਦੈਨ ਨੈਕਸਟ ਆ ਆਹ ਵਾਲਾ ਮੇਰਾ ਸਵੈਟਰ ਜਿਹੜਾ ਮੈਨੂੰ ਬਹੁਤ ਪਸੰਦ ਆ ਇਹ ਸਵੈਟਰ ਕਮ ਟੌਪ ਦੋਵੇਂ ਚੀਜ਼ਾਂ ਨੇ ਕਮ ਟੌਪ ਹਾਂ ਇੱਕ ਆ ਵੀ ਆ ਜਿਹੜਾ ਅੱਜ ਮੈਂ ਪਾਇਆ ਬਿਕੋਜ਼ ਇਟ ਬਹੁਤ ਠੰਡ ਸੀ ਬਾਹਰ ਹੁਣ ਆਪਾਂ ਗਏ ਨਾ ਤੇ ਠਰ ਗਏ ਪੂਰੇ ਤੇ ਨੈਕਸਟ ਆ ਮੰਮਾ ਮੂੰਹ ਦੇ ਉੱਤੇ ਤਾਂ ਨਾ ਮਾਰੋ ਨਾ ਤੇ ਆਹ ਆ ਮੇਰਾ ਤੇ ਮੰਮਾ ਦਾ ਜਿਹੜਾ ਯੈਲੋ ਕਲਰ ਦਾ ਸਵੈਟਰ ਆ ਸਵੈਟਰ ਟੌਪ ਜੋ ਬੋਲ ਲਓ ਹਾਂ ਟੌਪ ਦੇ ਕੰਮ ਹੀ ਆਉਂਦਾ ਵਾ ਹਾਂ ਤੇ ਇਹਨੂੰ ਅੱਗੇ ਸਿੱਟ ਦਿੰਦੇ ਆਪਾਂ ਇਹਨੂੰ ਜਗ੍ਹਾ ਨੂੰ ਖਾਲੀ ਕਰ ਦਈਏ काफी निग्गा ਦੈਨ ਮੇਰੀ ਆਵਲੀ ਜਿਹੜੀ ਜੈਕਟ ਸੀਗੀ ਆਵਲੀ ਮੇਰੀ ਮੈਨੂੰ ਜਿਹੜੀ ਫਰ ਵਾਲੀ ਜੈਕਟ ਆ ਨਾ ਮੇਰੀ ਸੈਕਿੰਡ ਫਰ ਵਾਲੀ ਜੈਕਟ ਆ ਇੱਕ ਜੈਕਟ ਜਿਹੜੀ ਉਹ ਬਾਨੀ ਨੇ ਜਿਹੜੀ ਸਵੇਰੇ ਪਾਈ ਸੀ ਉਹ ਪਹਿਲੀ ਫਸਟ ਸੀਗੀ ਮੇਰੀ ਆਵਲੀ ਜੈਕਟ ਆ काफी पुराना आया जो हूं तुम दिखा आया देखो बार आवले दोनों कोट ਪਤਾ ਨਾ ਅੱਜ ਕੱਲ ਨਿਆਣਾ ਦਾ ਕੰਮ ਇਹ ਗਿਫਟਡ ਹੈ ਤੁਮੇ ਪਰ ਨਾ ਮੰਮਾ ਨੂੰ ਬਹੁਤ ਪਸੰਦ ਆ ਨਾਨੀ ਮੰਮਾ ਨੇ ਗਿਫਟ ਕੀਤਾ ਸੀਗਾ ਮਤਲਬ ਕਿਸੇ ਤੋਂ ਮੰਗਵਾਇਆ ਸੀ ਬਾਹਰੋਂ ਆ ਮਾਮੀ ਜੀ ਨੇ ਗਿਫਟ ਕੀਤਾ ਸੀ ਰੂਬੀ ਮਾਮੀ ਨੇ ਹਾਂਜੀ ਵਾਓ ਅੱਛਾ ਮੈਨੂੰ ਵੀ ਨਹੀਂ ਗਿਫਟ ਦਾ ਆਵਲੇ ਦਾ ਤਾਂ ਪਤਾ ਸੀਗਾ ਦੈਨ ਆਵਲਾ ਕੋਟਾ ਜਿਹੜਾ ਮੈਨੂੰ ਤੇ ਮੰਮਾ ਨੂੰ ਦੋਨਾਂ ਨੂੰ ਹੀ ਬਹੁਤ ਪਸੰਦ ਆ ਇਹਦੀ ਜਦੋਂ ਪਾਓਗੇ ਫਿਰ ਲੁੱਕ ਸਹੀ ਆਂਦੀ ਇਦਾਂ ਨਹੀਂ ਪਤਾ ਲੱਗਣਾ ਇਹ ਦਿਖਾ ਦਿੰਨੀ ਆ ਬਿਲਕੁਲ ਦੈਨ ਇੱਕ ਤੋਂ ਬਾਅਦ ਜਿਹੜਾ ਇੱਕ ਹੋਰ ਕੋਟ ਜਿਹੜਾ ਆ ਉਹ ਵੀ ਮੈਨੂੰ ਬਹੁਤ ਪਸੰਦ ਆ ਇਹ ਵਾਲਾ ਕੋਟ ਨਾ ਇਦਾਂ ਆ ਇਹਦੀ ਸ਼ੋਲਡਰਸ ਜਿਹੜੀਆਂ ਮਤਲਬ ਬਾਹਾਂ ਬੋਹਾਂ ਨੇ ਸਾਰੀਆਂ ਤਾਂ ਉੱਪਰ ਵਿੱਚ ਇਹ ਵੀ ਇੰਨਾ ਨਿੱਗਾ ਆ ਨਾ ਤੇ ਇਹਨੂੰ ਆ ਤੇ ਤੁਸੀਂ ਇਹ ਇਦਾਂ ਵੀ ਪਾ ਸਕਦੇ ਆ ਤੇ ਆ ਵਾਲਾ ਜਿਹੜਾ ਕੋਟ ਆ ਮੈਂ ਪਾਣੀ ਹੁੰਨੀ ਆ ਇਧਰ ਹਾਲ ਦਿਖਾ ਦਿਓ ਪ੍ਰੋਪਰ ਡਰੈਸ ਕਿੱਧਰ ਗਿਆ ਵਾਲਾ ਆ ਵਾਲਾ ਡਰੈਸ ਦੇ ਨਾਲ ਮੈਂ ਕੈਂਟੀਨ ਗਈ ਸੀ ਮੰਮਾ ਨੇ ਨਾਲ ਉਦੋਂ ਪਾਇਆ ਸੀਗਾ ਮੈਂ ਬਲੈਕ ਇਹਦੇ ਥੱਲੇ ਸਾਈਕਲਿੰਗ ਸ਼ਾਰਟ ਪਾਣੀ ਜਿਹੜਾ ਠੰਡਾ ਵਿੱਚ ਡਰੈਸਸ ਵਗੈਰਾ ਪਾਣੀ ਸਾਈਕਲਿੰਗ ਨਹੀਂ ਉਹ ਸੌਰੀ ਜੈਗਿੰਗ ਵਗੈਰਾ ਜਿੱਦਾਂ ਹੁੰਦੀ ਆ ਤੇ ਦੈਨ ਦ ਮੋਸਟ ਫੇਵਰਿਟ ਕੋਟ ਆਫ ਮਾਈਨ ਜਿਹੜਾ ਮੈਂ ਆਪਣੀ ਬੈਲ ਬਾਟਮ ਦੇ ਨਾਲ ਪਾਣੀ ਹੁੰਨੀ ਹੈਗੀ ਹਾਈ ਨੈਕ ਪਾ ਕੇ ਬਿਕੋਜ਼ ਮੈਨੂੰ ਥੋੜੀ ਨਾ ਫੀਲ ਆਂਦੀ ਸੀ ਜਿੱਦਾਂ ਬਾਹਰ ਲੈਣੀ ਹੁੰਦੇ ਉਦਾਂ ਇਹ ਕਾਫੀ ਲੌਂਗ ਕੋਟ ਆ ਮੈਨੂੰ ਬਹੁਤ ਪਸੰਦ ਹੈ ਵਾਲਾ ਤੇ ਆ ਦੇਖੋ ਇਹਦੇ ਅੰਦਰ ਸਾਰੇ ਪ੍ਰੈਸ ਇਹਦਾ ਬੈਲਟ ਹੈ ਇਹਦੇ ਉੱਪਰ ਕਾਲਰ ਤੇ ਵੀ ਲੱਗਾ ਹੋਇਆ ਸੀ ਉਹ ਖੋਲਤਾ ਹੈਗਾ ਕਾਲਰ ਵਾਲਾ ਮੈਂ ਨਹੀਂ ਪਿੱਛੇ ਇਹਦੇ ਵਿੱਚ ਰੱਖਿਆ ਹੋਇਆ ਵਾ ਉਹਦੇ ਵਿੱਚ ਰੱਖਿਆ ਹੋਇਆ ਅੱਛਾ ਤੇ ਆ ਸੀਗਾ ਮੇਰੇ ਕੋਟਸ ਕਿਉਂਕਿ ਇਹਨੂੰ ਪਾਉਣ 'ਚ ਬੜਾ ਕਮਲ ਲੱਗਦਾ ਹੈਗਾ ਉਹ ਤਾਂ ਕਰਕੇ ਹੋਰ ਤਾਂ ਨਹੀਂ ਹੈਗਾ ਨਾ ਮੰਮਾ ਨਹੀਂ ਬਸ ਥੋੜੇ ਜਿਹੇ ਹੀ ਆ ਥੋੜੇ ਜਿਹੇ ਜ਼ਿਆਦਾ ਨਹੀਂ ਆ ਥੋੜੇ ਹੀ ਆ ਮਤਲਬ ਕਿ ਸੱਚੀ ਕਹਿ ਰਹੀ ਹੈ ਥੋੜੇ ਹੀ ਆ ਮਤਲਬ ਦਿਖਣ 'ਚ ਜ਼ਿਆਦਾ ਲੱਗ ਰਿਹਾ ਕਿ ਖਲਾਰਾ ਪਿਆ ਨਾ ਤਾਂ ਕਰਕੇ ਵੈਸੇ ਕੋਟ ਦੋ ਤਿੰਨ ਹੀ ਆ ਨਹੀਂ ਚੱਲ ਚੱਪਲ ਲਿਆਈ ਕੋਟ ਹੈਗੇ ਮੇਰੇ ਕੋਲ ਇਸ ਵਾਰੀ ਤੇ ਐਰਕੀ ਐਰਕੀ ਕੁਛ ਨਹੀਂ ਲੈ ਕੇ ਦੇਣਾ ਨਾ ਕੋਟ ਨਾ ਟੌਪ ਕੁਛ ਨਹੀਂ ਟੌਪ ਮੈਨੂੰ ਦੋ ਚਾਹੀਦੇ ਫਿਰ ਵਾਉਣਾ ਵਾਲੇ ਠੀਕ ਆ ਤੇ ਨਾਲੇ ਮੈਂ ਲਉਂਗੀ ਦੋ ਜੈਗਿੰਗਸ ਤੇ ਇੱਕ ਜੈਕਟ ਜਿਹੜੀ ਮੈਨੂੰ ਬਸ ਕਰ ਦੇ ਜਿਹੜੀ ਸਾਰੀਆਂ ਠੰਡਾ ਪਾ ਕੇ ਮੈਂ ਨਗਾਣਾ ਹੁੰਦਾ ਇੱਕ ਮੇਰੀ ਜੈਕਟ ਦਾ ਮੋਸਟ ਫੇਵਰਿਟ ਜੈਕਟ ਜਿਹੜੀ ਆ ਪਾਪਾ ਦੀ ਤੁਹਾਨੂੰ ਵੀ ਕੁਝ ਚਾਹੀਦਾ ਬੱਚੇ ਬੇਵਕੂਫ ਬੱਚੇ ਸੋ ਗਾਈਸ ਹੁਣ ਮੈਂ ਆਪਣਾ ਡਿਨਰ ਵਗੈਰਾ ਕਰ ਲਿਆ ਆ ਤੇ ਡਿਨਰ ਕਰਨ ਤੋਂ ਬਾਅਦ ਮੈਂ ਆਪਣਾ ਵਲੌਗ ਥੋੜ੍ਹਾ ਬਹੁਤ ਐਡਿਟ ਕਰਕੇ ਰੱਖ ਲਿਆ ਆ ਤੇ ਜਿਹੜਾ ਅੱਜ ਦਾ ਵਲੌਗ ਆ ਮੈਂ ਇੱਥੇ ਐਂਡ ਕਰਦੀ ਹਾਂ ਆਈ ਹੋਪ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ ਅਗਰ ਵਲੌਗ ਪਸੰਦ ਆਇਆ ਵੀਡੀਓ ਨੂੰ ਲਾਈਕ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲੇ ਕਮੈਂਟ 'ਚ ਦੱਸਿਓ ਵਲੌਗ ਕਿੱਦਾਂ ਦਾ ਲੱਗਾ ਸੋ ਚਲੋ ਮਿਲਦੀ ਹਾਂ ਤੁਹਾਨੂੰ ਆਪਣੇ ਨੈਕਸਟ ਵਲੌਗ 'ਚ ਟਿਲ ਦੈਨ ਗੁੱਡ ਬਾਏ ਐਂਡ ਗੁੱਡ ਨਾਈਟ